أعوذ بالله من الشيطان الرجيم. بسم الله الرحمن الرحيم. آمين. سوئی کتاب روشن دی اسائے بنا دیتا ہے قرآن عربی بولی دا شاید تسی سمجھ داؤ تے ضرور اے لوح محفوظ بچے ساڑے کول اچھے قدر دی حکمتان دی پڑی پلا پھر اساں ہٹا دینی ہے تساں تو نصیحت اتارنی موڑ کے اس واسطے جو تسی لوگ کو حد و لنگن والے تے بتیرے پیج چکے ہیں اسی پیغمبر پہلے لوکاں وچ تے نہیں آندا سی انہاں کول کوئی پیغمبر پر انہوں مخول کر دے ہوندے سن پھر برباد کر دیتے اساں جڑے انہاں نالوں سن بدیرے سخت دست اندازی وچ تے اگے بیان ہو چکے آ خان پہلیاں دا تے جے توں پچھے انہاں نوں کن بنائے نے آسمان تے زمین تاں آکھن گے بنائے نے او اس زور آور جانن والے نے جن بنا دیتی تانوں زمین وچھاونا تے بنا دیتے تانوں اس وچ رستے تاں تانوں منزل دا رستہ ملے جن اتاریا آسمانوں پانی اندازے نال پھر اسا جبایا اس نال دیس مویا ہویا اسی طرح تسی کڈے جاؤ گے جن پیدا کیتے جوڑے سارے تے بنا دیتیاں تانوں بیڑیاں تے چوکھڑ جنہاں نوں سواری بنایا جے تاں چڑھ بیٹھو انہاں دے پٹھاں اتے پھر یاد کرو احسان اپنے رب دا جد بیٹھ چکو اس اتے تے تاں جو آکھو تسی پاک ذات اے جن اے ساڈے قابو کرا دتا تے اسی نہیں ساں اس دے زور دے تے ضرور اساں اپنے رب ول مڑنا اے تے ٹھہرایا نے اس دے بندیاں وچوں اس دا ٹکڑا یعنی اولاد آدمی ضرور بڑا ناشکرا اے کھلا کھلا بھلا آپ رکھ لئیے سو اپنی پیدا کیتی وچوں تیاں تے تہانوں چون دتے سو پتر جد خوشخبری ملے کسے اوناں دے نوں اس چیز دی جس نوں ٹھہرایا سو خدا لئی سارا دن رہے منہ دا کالا تے او غم دا بھریا ہویا ہے بھلا تے جڑی پلدی ہے زیوراں وچ تے او جھگڑے وچ پوری طرح نہیں بول بھی سکدی او اللہ دے حصے آئی ہے تے زنانے ٹھہرائے نے فرشتیاں نوں او جڑے بندے نے رحمان دے بھلا ویخ لیا سانے پیدا کیتا جانا انہاں دا تاں لکھی جائے گوائی انہاں دی تے پوچھ بھی ہونے دی تے آکھیوں نے جے چاہندا خدا اسی نہ پوچھ دے انہاں نوں نہیں ہو انہاں نوں اس گل دی کچھ خبر نہیں ہو پر اٹکل کردے نے بھلا دتی ہے اساں انہاں نوں کوئی کتاب پہلے اس دے پھر انہاں اس نوں مضبوط پھڑیا ہویا ہے سگوں آخدے نے اساں ڈٹھے نے پیو دادے اپنے ایک رستے اتے تے اسی انہاں دے قدماں اتے راہ پئے ہوئے ہاں تے اسی طرح نہیں بھیجیا اساں پہلے تیرے کسے بستی وچ کوئی ڈران والا پر آکھیا کھاندے پیندے لوکاں اس دے نے اساں ڈٹھے نے اپنے پیو دادے ایک رستے اتے تے اسی انہاں دے قدماں اتے ترنے ہاں ہر نبی نے پوچھیا بھلا تے پاویں جے کر میں لیایا ہوواں تساں کول بدھیرا ہدایت دا راہ اس نالوں جس اتے ڈٹھے جے پیو دادے اپنے آکھیوں نے جو حکم دے کے تہانوں بھیجا گیا ایسا نہیں مننا پھر اساں چنڈ بٹھائی انہاں دی پھر ویکھیا کیکر ہویا اوڑک چٹھان والیاں دا تے جد آکھیا ابراہیم نے اپنے پیو تے اپنی قوم نوں بھائی میں بیزار ہاں اس تو جس نوں پوچھ دیو پر جن پیدا کیتا مینوں سو اوہ مینوں راہ پائے گا تے بنا گیا ہے اسے گل نوں باقی رہن والی گل اپنی اولاد وچ شاید او بعد آ جان سگوں میں ورتن دتا انہاں نوں تے انہاں دے پیو دادیاں نوں ਇੱਥੋਂ ਤੀਕ ਜੋ ਆਇਆ ਇਹਨਾਂ ਕੋਲ ਸੱਚਾ ਦੀਨ ਤੇ ਪੈਗੰਬਰ ਸਾਫ਼ ਬਿਆਨ ਕਰਨ ਵਾਲਾ ਤੇ ਜਦ ਪਹੁੰਚਿਆ ਉਹਨਾਂ ਨੂੰ ਦੀਨ ਸੱਚਾ ਆਖਿਓ ਨੇ ਇਹ ਜਾਦੂ ਹੈ ਤੇ ਅਸਾਂ ਇਸ ਨੂੰ ਨਹੀਂ ਮੰਨਣਾ ਤੇ ਆਖਿਓ ਨੇ ਕਿਉਂ ਨਾ ਉਤਰਿਆ ਇਹ ਕੁਰਾਨ ਕਿਸੇ ਬੜੇ ਮਰਦ ਉੱਤੇ ਇਹਨਾਂ ਦੋਵਾਂ ਸ਼ਹਿਰਾਂ ਵਿੱਚੋਂ ਮੱਕੇ ਤੇ ਤਾਇਫ ਭਲਾ ਉਹ ਵੰਡਦੇ ਨੇ ਮੇਰ ਤੇਰੇ ਰੱਬ ਦੀ ਵੰਡੀ ਅਸਾਂ ਉਹਨਾਂ ਵਿੱਚ ਰੋਜ਼ੀ ਉਹਨਾਂ ਦੀ ਦੁਨੀਆਂ ਦੀ ਜ਼ਿੰਦਗੀ ਵਿੱਚ ਤੇ ਉੱਚੇ ਕੀਤੇ ਨੇ ਅਸਾਂ ਇਕਲਾਂ ਦੇ ਇਕਲਾਂ ਉੱਤੇ ਦਰਜੇ ਤਾਂ ਲੈਣ ਇੱਕ ਇੱਕ ਨਾ ਤੋਂ ਖਿਦਮਤ ਤੇ ਤੇਰੇ ਰੱਬ ਦੀ ਮਿਹਰ ਚੰਗੀ ਉਸ ਨਾਲ ਨੂੰ ਜੋ ਕੁਝ ਜੋੜਦੇ ਨੇ ਤੇ ਜੇ ਕਦੇ ਇਹ ਅੰਦੇਸ਼ਾ ਨਾ ਹੁੰਦਾ ਜੋ ਹੋ ਜਾਣਗੇ ਲੋਕ ਇੱਕੋ ਤਰੀਕੇ ਉੱਤੇ ਤਾਂ ਅਸੀਂ ਬਣਾ ਦਿੰਦੇ ਉਹਦੇ ਲਈ ਜਿਹੜਾ ਨਹੀਂ ਮੰਨਦਾ ਖੁਦਾ ਨੂੰ ਉਹਨਾਂ ਦੇ ਘਰਾਂ ਦੀ ਛੱਤ ਚਾਂਦੀ ਦੇ ਤੇ ਪੌੜੀਆਂ ਵੀ ਜਿਨ੍ਹਾਂ ਉੱਤੋਂ ਦੀ ਚੜ੍ਹਦੇ ਤੇ ਉਹਨਾਂ ਦੇ ਘਰਾਂ ਦੇ ਦਰਵਾਜ਼ੇ ਤੇ ਤਖ਼ਤ ਜਿਨ੍ਹਾਂ ਉੱਤੇ ਸਰਾਣਾ ਲਗਾ ਕੇ ਬਹਿੰਦੇ ਸਭ ਚਾਂਦੀ ਸੋਨੇ ਦੇ ਤੇ ਨਹੀਂ ਹੋਏ ਸਭ ਕੁਝ ਪਰਿਵਰਤਨ ਦੀ ਚੀਜ਼ ਦੁਨੀਆਂ ਦੇ ਜਿਉਂਦਿਆਂ ਤੇ ਆਖਰਤ ਤੇਰੇ ਰੱਬ ਕੋਲ ਬਚ ਕੇ ਤੁਰਨ ਵਾਲਿਆਂ ਲਈ ਜਿਹੜਾ ਗਾਫਲ ਹੋ ਬੈਠੇ ਰਹਿਮਾਨ ਦੀ ਯਾਦ ਤੋਂ ਅਸੀਂ ਲਗਾ ਦਿੰਦੇ ਹਾਂ ਉਹਦੇ ਨਾਲ ਇੱਕ ਸ਼ੈਤਾਨ ਫਿਰ ਉਹ ਉਸ ਦਾ ਸਾਥੀ ਬਣ ਜਾਂਦਾ ਅਤੇ ਸ਼ੈਤਾਨ ਜ਼ਰੂਰ ਰੋਕਦੇ ਨੇ ਇਹਨਾਂ ਜਿਹੀਆਂ ਲੋਕਾਂ ਨੂੰ ਰਾਹੋਂ ਅਤੇ ਇਹ ਸਮਝਦੇ ਨੇ ਭਾਈ ਅਸੀਂ ਰਾਹ ਪਏ ਹੋਏ ਹਾਂ ਇੱਥੋਂ ਤੀਕ ਜੋ ਜਦ ਆਵੇਗਾ ਸਾਡੇ ਕੋਲ ਆਖੇਗਾ ਭਾਈ ਕਿਸੇ ਤਰ੍ਹਾਂ ਹੋਵੇ ਮੇਰੇ ਅਤੇ ਤੇਰੇ ਵਿੱਚ ਵਿੱਥ ਚੜ੍ਹਦੇ ਲਹਿੰਦੇ ਦੀ ਸੋ ਕਿਆ ਬੁਰਾ ਸਾਥੀ ਹੈ ਤੇ ਕੁਝ ਨਫ਼ਾ ਨਾ ਦੇਵੇਗਾ ਤੁਹਾਨੂੰ ਅੱਜ ਜਦ ਤੁਸੀਂ ਜ਼ੁਲਮ ਕਰ ਚੁੱਕੇ ਇਹ ਜੋ ਤੁਸੀਂ ਅਤੇ ਤੁਹਾਡੇ ਸ਼ੈਤਾਨ
ਅਜ਼ਾਬ ਵਿੱਚ ਪਾਈ ਵਾਲੋ। ਹਬੀਬ, ਭਲਾ ਫਿਰ ਤੂੰ ਸੁਣਾ ਦੇਂਗਾ ਬੋਲਿਆਂ ਨੂੰ ਯਾਰ, ਦਿਖਾ ਦੇਂਗਾ ਅੰਨਿਆਂ ਨੂੰ ਕਿ ਉਸ ਨੂੰ ਜਿਹੜਾ ਪਿਆ ਹੋਵੇ ਸਾਫ਼ ਕਰਾਏ, ਭਾਵੇਂ ਜੇ ਅਸੀਂ ਲੈ ਜਾਵਾਂਗੇ ਤੈਨੂੰ ਹੁਣ ਤਾਂ ਅਸਾਂ ਉਹਨਾਂ ਤੋਂ ਜ਼ਰੂਰ ਬਦਲਾ ਲੈਣਾ, ਜਾਂ ਅਸੀਂ ਅੱਖੀ ਵਿਖਾ ਦਿਆਂਗੇ ਤੈਨੂੰ ਜੋ ਅਸਾਂ ਵਾਅਦਾ ਦਿੱਤਾ ਹੈ ਉਹਨਾਂ ਨੂੰ, ਜੇ ਸਾਡਾ ਉਹਨਾਂ ਉੱਤੇ ਬਸ ਚੱਲਦਾ ਹੈ। ਸੋ ਮਜ਼ਬੂਤ ਫਲ ਰੱਖ, ਕਿਤਾਬ ਜੋ ਵਹੀ ਨਾਲ ਉਤਰੀ ਹੈ ਤੇਰੇ ਵੱਲ, ਜ਼ਰੂਰ ਤੂੰ ਇਹ ਸਿੱਧੇ ਰਾਹ ਉੱਤੇ, ਅਤੇ ਇਹ ਕੁਰਾਨ ਜ਼ਰੂਰ ਨਾਮ ਵਰੀ ਹੈ ਤੇਰੀ ਅਤੇ ਤੇਰੀ ਕੌਮ ਦੀ, ਅਤੇ ਅੱਗੋਂ ਪੁੱਛ ਹੋਵੇਗੀ ਅਤੇ ਪੁੱਛ ਵੇਖ ਹਾਲ ਉਹਨਾਂ ਦਾ ਜਿਹੜੇ ਭੇਜੇ ਅਸਾਂ ਪਹਿਲੇ ਤੇਰੇ ਪੈਗੰਬਰ ਆਪਣੇ, ਭਲਾ ਠਹਿਰਾਏ ਸਨ ਅਸਾਂ ਸਵਾਰ ਰਹਿਮਾਨ ਦੇ ਕੋਈ ਮਾਬੂਦ ਜਿਨ੍ਹਾਂ ਨੂੰ ਪੂਜਿਆ ਜਾਏ, ਅਤੇ ਜ਼ਰੂਰ ਭੇਜਿਆ ਅਸਾਂ ਮੂਸਾ ਨੂੰ ਆਪਣੀਆਂ ਨਿਸ਼ਾਨੀਆਂ ਦੇ ਕੇ ਫਿਰਾਉਣ ਅਤੇ ਉਹਦੇ ਸਰਦਾਰਾਂ ਵੱਲ, ਫਿਰ ਆਖਿਓ ਸੂ ਮੈਂ ਜ਼ਰੂਰ ਪੈਗਾਮ ਲਿਆਉਣ ਵਾਲਾ ਸਾਰੇ ਜੱਗ ਦੇ ਰੱਬ ਦਾ। ਫਿਰ ਜਦ ਲਿਆਇਆ ਉਹਨਾਂ ਕੋਲ ਸਾਡੀਆਂ ਨਿਸ਼ਾਨੀਆਂ, ਤਦੋਂ ਹੀ ਉਹਨਾਂ ਨੂੰ ਹਾਸਾ ਆਉਣ ਲੱਗਾ, ਅਤੇ ਨਹੀਂ ਵਿਖਾਉਂਦੇ ਸਾਂ ਅਸੀਂ ਉਹਨਾਂ ਨੂੰ ਕੋਈ ਨਿਸ਼ਾਨੀ, ਪਰ ਉਹ ਵੱਡੀ ਸੀ ਪਹਿਲੇ ਨਾਲ ਦੀ ਨਾਲੋਂ, ਅਤੇ ਪਕੜਿਆ ਸਾਂ ਉਹਨਾਂ ਨੂੰ ਅਜ਼ਾਬ ਵਿੱਚ, ਸ਼ਾਇਦ ਉਹ ਬਾਅਦ ਆ ਜਾਣ। ਅਤੇ ਆਖਿਓ ਨੇ ਇਹ ਜਾਦੂਗਰਾ, ਦੁਆ ਮੰਗ ਸਾਡੇ ਲਈ ਆਪਣੇ ਰੱਬ ਤੋਂ, ਜਿਉਂ ਸਿਖਾਇਆ ਸੂ ਤੈਨੂੰ ਜ਼ਰੂਰ ਅਸੀਂ ਰਾਹ ਪੈ ਜਾਵਾਂਗੇ। ਫਿਰ ਜਦ ਦੂਰ ਕਰ ਦਿੱਤਾ ਸਾਂ ਉਹਨਾਂ ਤੋਂ ਅਜ਼ਾਬ, ਤਦੋਂ ਹੀ ਉਹ ਇਕਰਾਰ ਤੋੜ ਦਿੰਦੇ ਨੇ। ਆਵਾਜ਼ ਕੀਤੀ ਫਿਰਾਉਣ ਨੇ ਆਪਣੀ ਕੌਮ ਵਿੱਚ, ਇਹ ਮੇਰੀ ਕੌਮ, ਭਲਾ ਨਹੀਂ ਹੈ ਮੇਰੇ ਕੋਲ ਬਾਦਸ਼ਾਹੀ ਮਿਸਰ ਦੇ ਮੁਲਕ ਦੀ, ਅਤੇ ਇਹਨਾਂ ਨਹਿਰਾਂ ਵਗਦੀਆਂ ਨੇ ਮੇਰੇ ਮਹੱਲਾਂ ਦੇ ਹੇਠ, ਭਲਾ ਫਿਰ ਤੁਸੀਂ ਨਹੀਂ ਵੇਖਦੇ ਹੋ? ਸਗੋਂ ਮੈਂ ਚੰਗਾ ਹਾਂ ਇਸ ਨਾਲੋਂ, ਇਸ ਦੀ ਕੁਝ ਇੱਜ਼ਤ ਨਹੀਂ ਅਤੇ ਨਾ ਇਹ ਸਾਫ਼ ਬੋਲ ਸਕਦਾ ਹੈ। ਫਿਰ ਕਿਉਂ ਨਾ ਉਤਰੇ ਇਸ ਉੱਤੇ ਕੜੇ ਸੋਨੇ ਦੇ, ਜਾਂ ਆਉਂਦੇ ਉਸ ਨਾਲ ਫਰਿਸ਼ਤੇ ਇਕੱਠੇ ਹੋ ਕੇ? ਫਿਰ ਅਕਲ ਮਾਰ ਦਿੱਤੀ ਉਸ ਆਪਣੀ ਕੌਮ ਦੀ, ਫਿਰ ਆਖੇ ਲੱਗ ਪਏ ਉਹਦੇ, ਜ਼ਰੂਰ ਉਹ ਸਨ ਲੋਕ ਬੇਫਰਮਾਨ। ਫਿਰ ਜਦ ਗੁੱਸਾ ਚੜ੍ਹਾਇਆ ਉਹਨੇ ਸਾਨੂੰ, ਬਦਲਾ ਲਿਆ ਅਸਾਂ ਉਹਨਾਂ ਤੋਂ, ਫਿਰ ਗਰਕ ਕਰ ਦਿੱਤਾ ਅਸਾਂ ਉਹਨਾਂ ਸਾਰਿਆਂ ਨੂੰ, ਫਿਰ ਕਰ ਦਿੱਤਾ ਅਸਾਂ ਉਹਨਾਂ ਨੂੰ ਗਏ ਗੁਜ਼ਰੇ ਅਤੇ ਇਬਰਤ ਪਿਛਲਿਆਂ ਵਾਸਤੇ। ਅਤੇ ਜਦ ਕੋਈ ਮਿਸਾਲ ਬਣਾਏ ਮਰੀਅਮ ਦੇ ਪੁੱਤਰ ਨੂੰ, ਤਦੋਂ ਹੀ ਤੇਰੀ ਕੌਮ ਦੇ ਲੋਕ ਇਸ ਗੱਲੋਂ ਕਕਾਰ ਪਾਉਂਦੇ ਨੇ ਅਤੇ ਆਖਦੇ ਨੇ, ਭਲਾ ਸਾਡੇ ਮਾਬੂਦ ਚੰਗੇ ਨੇ ਜਾਂ ਉਹ? ਭਾਈ ਹਜ਼ਰਤ ਈਸਾ ਨੂੰ ਵੀ ਖਲਕਤ ਪੂਜਦੀ ਹੁੰਦੀ ਸੀ, ਨਹੀਂ ਬਿਆਨ ਕੀਤਾ ਨੇ ਇਹ ਅਖਾਣ ਤੇਰੇ ਅੱਗੇ ਪਰ ਝਗੜਨ ਨੂੰ, ਸਗੋਂ ਇਹ ਲੋਕ ਨੇ ਝਗੜਾਲੂ, ਨਹੀਂ ਸੀ ਉਹ ਪਰ ਇੱਕ ਬੰਦਾ, ਅਸਾਂ ਫਜ਼ਲ ਕੀਤਾ ਉਸ ਉੱਤੇ ਅਤੇ ਬਣਾਇਆ ਉਹਨੂੰ ਆਪਣੀ ਕੁਦਰਤ ਦਾ ਨਮੂਨਾ ਬਣੀ ਇਸਰਾਈਲ ਲਈ, ਜੇ ਅਸੀਂ ਚਾਹੁੰਦੇ ਤਾਂ ਕਰ ਦਿੰਦੇ ਤੁਸਾਂ ਵਿੱਚੋਂ ਫਰਿਸ਼ਤੇ, ਜ਼ਮੀਨ ਵਿੱਚ ਤੁਹਾਡੀ ਜਗ੍ਹਾ ਰਹਿੰਦੇ। ਜ਼ਰੂਰ ਉਹ ਨਿਸ਼ਾਨੀ ਹੈ ਕਿਆਮਤ ਦੀ, ਹਜ਼ਰਤ ਈਸਾ ਦਾ ਅਸਮਾਨੋਂ ਉਤਰਨਾ ਕਿਆਮਤ ਦੀ ਨਿਸ਼ਾਨੀ ਹੈ, ਸੋ ਸ਼ੱਕ ਨਾ ਕਰੋ ਉਸ ਵਿੱਚ, ਇਹ ਮੇਰੇ ਆਖੇ ਲੱਗ ਜਾਓ, ਇਹੋ ਜਿਹੜਾ ਸਿੱਧਾ ਨਾ ਰੋਕਦੇ ਤੁਹਾਨੂੰ ਸ਼ੈਤਾਨ, ਉਹ ਜ਼ਰੂਰ ਤੁਹਾਡਾ ਵੈਰੀ ਹੈ ਖੁੱਲ੍ਹਾ ਖੁੱਲ੍ਹਾ। ਅਤੇ ਜਦ ਆਇਆ ਈਸਾ ਨਿਸ਼ਾਨੀਆਂ ਲੈ ਕੇ, ਆਖਿਓ ਸੂ ਮੈਂ ਲਿਆਇਆ ਤੁਸਾਂ ਕੋਲ ਪੱਕੀਆਂ ਗੱਲਾਂ, ਨਾਲੇ ਤਾਂ ਜੋ ਮੈਂ ਬਿਆਨ ਕਰਾਂ ਤੁਸਾਂ ਲਈ ਕੋਈ ਉਹ ਗੱਲ ਜਿਸ ਵਿੱਚ ਝਗੜਦੇ ਹੋ, ਸੋ ਡਰੋ ਖੁਦਾ ਤੋਂ ਅਤੇ ਮੇਰੇ ਆਖੇ ਲੱਗੋ। ਜ਼ਰੂਰ ਅੱਲਾ ਹੀ ਹੈ ਰੱਬ ਮੇਰਾ ਅਤੇ ਰੱਬ ਤੁਹਾਡਾ, ਸੋ ਪੂਜੋ ਉਹਨੂੰ, ਇਹੋ ਹੈ ਰਾਹ ਸਿੱਧਾ। ਫਿਰ ਫੁੱਟ ਪਾਈ ਟੋਲਿਆਂ ਨੇ ਆਪੇ ਵਿੱਚ, ਸੋ ਬੁਰਾ ਹਾਲ ਹੈ ਜ਼ੁਲਮ ਕਰਨ ਵਾਲਿਆਂ ਦਾ, ਦੁੱਖ ਦੇ ਦਿਨ ਦੀ ਮਾਰ ਤੋਂ ਨਹੀਂ ਉਡੀਕਦੇ ਨੇ, ਪਰ ਕਿਆਮਤ ਨੂੰ ਜੋ ਆਵੇ ਉਹਨਾਂ ਉੱਤੇ ਅਚਾਨਕ ਅਤੇ ਉਹਨਾਂ ਨੂੰ ਖਬਰ ਵੀ ਨਾ ਹੋਵੇ। ਸਾਰੇ ਯਾਰ ਉਸ ਦਿਨ ਇੱਕ ਦੂਜੇ ਦੇ ਵੈਰੀ ਬਣ ਜਾਣਗੇ, ਪਰ ਬਚ ਕੇ ਤੁਰਨ ਵਾਲੇ, ਜਿਨ੍ਹਾਂ ਮੰਨੀਆਂ ਗੱਲਾਂ ਸਾਡੀਆਂ ਅਤੇ ਰਹਿ ਫਰਮਾ ਬਰਦਾਰ। ਚੱਲ ਬੜੋ ਬਹਿਸ਼ਤ ਵਿੱਚ ਤੁਸੀਂ ਅਤੇ ਤੁਹਾਡੀਆਂ ਬੀਵੀਆਂ ਖੁਸ਼ ਕੀਤੇ ਜਾਓਗੇ। ਲਈ ਫਿਰਦੇ ਨੇ ਉਹਨਾਂ ਕੋਲ ਥਾਲੀਆਂ ਸੋਨੇ ਦੀਆਂ ਅਤੇ ਆਪ ਖੋਰੇ, ਅਤੇ ਉੱਥੇ ਮੌਜੂਦ ਜੋ ਜੀ ਚਾਹਣ ਅਤੇ ਮਜ਼ਾ ਲੈਣ ਅੱਖੀਆਂ, ਅਤੇ ਤੁਸਾਂ ਉੱਥੇ ਸਦਾ ਰਹਿਣਾ। ਅਤੇ ਇਹ ਉਹ ਬਹਿਸ਼ਤ ਹੈ ਜੋ ਵਿਰਸਾ ਮਿਲਿਆ ਜੇ, ਬਦਲੇ ਉਸ ਦੇ ਜੋ ਤੁਸੀਂ ਕਰਦੇ ਸਾਓ। ਤੁਸਾਂ ਲਈ ਉਸ ਵਿੱਚ ਮੇਵੇ ਨੇ ਬਹੁਤ, ਕੁਝ ਉਸ ਵਿੱਚੋਂ ਚੁਣ ਚੁਣ ਕੇ ਖਾਂਦੇ ਰਹੋ। ਜੋ ਪਾਪੀ ਨੇ ਜ਼ਰੂਰ ਦੋਜ਼ਖ ਦੇ ਅਜ਼ਾਬ ਵਿੱਚ ਸਦਾ ਰਹਿਣਗੇ। ਹਲਕਾ ਨਾ ਹੋਵੇਗਾ ਉਹਨਾਂ ਤੋਂ, ਅਤੇ ਉਹ ਪਏ ਹੋਏ ਨੇ ਉਸ ਵਿੱਚ ਨਾ ਉਮੀਦ। ਅਸਾਂ ਨਹੀਂ ਜ਼ੁਲਮ ਕੀਤਾ ਉਹਨਾਂ ਉੱਤੇ, ਪਰ ਉਹ ਸਨ ਜ਼ੁਲਮ ਕਰਨ ਵਾਲੇ, ਅਤੇ ਹਾਲ ਪਾ ਰਿਹਾ ਕੀਤੀਓ ਨੇ ਦੋਜ਼ਖ ਦੇ ਦਾਰੋਗੇ ਜਿਹਦਾ ਨਾਮ ਮਾਲਕ ਹੈ। ਭਾਈ ਇਹ ਮਾਲਕ ਤੇਰਾ ਰੱਬ ਹੀ ਸਾਡੇ ਉੱਤੇ ਮੌਤ ਪਾਵੇ। ਦਰੋਗਾ ਆਖਿਆ, ਸੋ ਤੁਸਾਂ ਜ਼ਰੂਰ ਸਦਾ ਇੱਥੇ ਰਹਿਣਾ ਹੈ। ਤੁਸਾਂ ਜ਼ਰੂਰ ਲਿਆਂਦੀ ਸੀ ਤੁਸਾਂ ਕੋਲ ਸੱਚੀ ਗੱਲ, ਪਰ ਬਹੁਤਿਆਂ ਨੂੰ ਤੁਸਾਂ ਵਿੱਚੋਂ ਸੱਚੀ ਗੱਲ ਬੁਰੀ ਲੱਗਦੀ ਸੀ। ਭਲਾ ਮਿੱਥੀ ਨੇ ਕੋਈ ਗੱਲ ਤਾਂ ਅਸੀਂ ਵੀ ਕੁਝ ਮਿੱਥਾਂਗੇ? ਭਲਾ ਗੁਮਾਨ ਕਰਦੇ ਨੇ ਜੋ ਅਸੀਂ ਨਹੀਂ ਸੁਣਦੇ ਪੇਤ ਉਹਨਾਂ ਦੇ ਅਤੇ ਸਲਾਹ ਉਹਨਾਂ ਦੀ, ਕਿਉਂ ਨਹੀਂ? ਅਤੇ ਸਾਡੇ ਭੇਜੇ ਰਿਸ਼ਤੇ ਉਹਨਾਂ ਕੋਲ ਹੀ ਲਿਖਦੇ ਜਾਂਦੇ ਨੇ। ਹਬੀਬ, ਤੁਸੀਂ ਆਖੋ ਜੇ ਹੋਵੀ ਰਹਿਮਾਨ ਦੀ ਔਲਾਦ ਤਾਂ ਮੈਂ ਸਭ ਪੂਜਣ ਵਾਲਿਆਂ ਦਾ ਪਹਿਲਾ ਹੁੰਦਾ। ਬੇਐਬ ਰੱਬ ਆਸਮਾਨਾਂ ਅਤੇ ਜ਼ਮੀਨ ਦਾ, ਮਾਲਕ ਤਖ਼ਤ ਦਾ, ਉਸ ਗੱਲੋਂ ਜੋ ਬਿਆਨ ਕਰਦੇ ਨੇ। ਹੁਣ ਛੱਡ ਉਹਨਾਂ ਨੂੰ, ਬਕਵਾਸ ਕਰ ਲੈਣ ਅਤੇ ਖੇਡ ਲੈਣ, ਇੱਥੋਂ ਤੀਕ ਜੋ ਮਿਲਣ ਦੇਣ ਆਪਣੇ ਨੂੰ ਜਿਸ ਦਾ ਵਾਅਦਾ ਮਿਲਦਾ ਨੇ, ਅਤੇ ਉਹ ਹੀ ਹੈ
جڑا بندگی دے لائق دا ہے آسمان وچ تے بندگی دے لائق دا ہے زمین وچ تے اوہو ہی حکمتاں والا سب کچھ جاندا تے بڑی برکت والا ہے او جس دا راج ہے آسماناں تے زمین دا تے جو کچھ وچکار ہے دوواں دے تے اسے کول ہے قیامت دی خبر تے اسے ول موڑے جاؤ گے تے اختیار نہیں انہاں دا جنہاں نوں مشرک سددے نے سوا خدا دے شفاعت کرن دا پر جن گواہی دتی سچی گل دی یعنی اللہ دی توحید دی یعنی توحید نوں منن والیاں دی شفاعت کرن گے تے او جان دے نے تے جے توں پچھے انہاں نوں بھائی کن پیدا کیتا ہے تانوں تاں آکھن گے اللہ نے پھر کتنے موڑے جاندے نے تے قسم ہے پیغمبر دے آکھنے دی اے میرے ربا ضرور اے لوگ نے جو نہیں ماندے سو اے حبیب منہ پھیر لے انہاں والوں تے آکھ دے بھائی تانوں سلام ہے ہن اگوں جان لو گے